नमस्कार दोस्तों, रुपेश बंसल आरबी लाइव मीडिया में आपका स्वागत कर रहा हूं। फाजिलका के नजदीकी गांव गुभाया में पहुंचा हुआ हूं। यहां के सरकारी सीनियर सेकेंडरी स्कूल में साइंस व मैथ मेला लगाया गया। देखिए किस प्रकार से यहां पर बच्चों में साइंस व मैथ के प्रति रुचि पैदा करने के लिए यहां पर मेला लगाया गया है। आरबी लाइव मीडिया पर आपको लाइव कवरेज दिखा रहा हूं, बने रहे हमारे साथ, देखते रहे हमारा चैनल। फाजिलका के नजदीकी गांव घुभाया में स्थित सरकारी सीनियर सेकेंडरी स्कूल में यह साइंस व मैथ मेला लगाया गया है, जिसमें अध्यापकों ने पहुंचकर बच्चों से मैथ व साइंस के प्रति जानकारी ली। बच्चों द्वारा यहां पर मॉडल भी सजाए गए। आरबी लाइव मीडिया पर आपको लाइव कवरेज दिखा रहा हूं, बने रहे हमारे साथ, देखते रहे हमारा चैनल। हमारे चैनल को सब्सक्राइब करना न भूलें। ਬਹੁਤ ਵਧੀਆ ਐਫਰਟ ਲਾਇਆ, ਬੜਾ ਵਧੀਆ ਢੰਗ ਨਾਲ ਬੱਚਿਆਂ ਨੂੰ ਐਕਟੀਵਿਟੀਜ਼ ਕਰਾਈਆਂ। ਔਰ ਇਸ ਮੇਲੇ ਦਾ ਜਿਹੜਾ ਮੇਨ ਮੋਟਿਵ ਹੈ, ਜਦੋਂ ਅਸੀਂ ਬੱਚੇ ਨੂੰ ਪੜ੍ਹਾਉਣਾ, ਬੱਚੇ ਕਈ ਵਾਰ ਨਾ ਕ੍ਰੈਮਿੰਗ ਵੇ ਨਾਲ ਗਣਿਤ ਨੂੰ ਕਰ ਲੈਂਦੇ ਆ, ਪਰ ਜਿਹੜਾ ਮੋਟਿਵ ਹੋਣਾ ਚਾਹੀਦਾ ਉਹ ਇਹ ਕਿ ਬੱਚਾ ਜਿਹੜੀ ਚੀਜ਼ ਨੂੰ ਪੈਨ ਨਾਲ ਕਰ ਰਿਹਾ ਉਹ ਚੀਜ਼ ਨੂੰ ਸਮਝ ਵੀ ਦੇ। ਹੁਣ ਮੇਲੇ ਦੇ ਵਿੱਚ ਜਦੋਂ ਬੱਚੇ ਸਾਡੇ ਕੁਐਸਚਨ ਦੇ ਆਂਸਰ ਦਿੰਦੇ ਆ ਤਾਂ ਉਹਨੂੰ ਗਹਿਰਾਈ 'ਚ ਜਾਂਦੇ ਆ ਵੀ ਜਿਹੜੀ ਚੀਜ਼ ਹੈਗੀ ਉਹਦੇ ਪਿੱਛੇ ਕਾਰਨ ਕੀ ਹੈ। ਜਦੋਂ ਉਹ ਕਾਰਨ ਨੂੰ ਸਟੱਡੀ ਕਰਨਗੇ ਤਾਂ ਉਹਨਾਂ ਦੇ ਜਿਹੜੇ ਬੇਸ ਹੋਣਗੇ ਉਹ ਸਟਰੋਂਗ ਹੋਣਗੇ, ਉਹ ਜ਼ਿੰਦਗੀ 'ਚ ਉਹ ਮੈਥ ਦੀਆਂ ਅੱਛੀਆਂ ਉਚਾਈਆਂ ਨੂੰ ਪ੍ਰਾਪਤ ਕਰ ਸਕਦੇ ਆ। ਤਾਂ ਸਰਵ ਸਿੱਖਿਆ ਅਭਿਆਨ ਦਾ ਸੈਕਟਰੀ ਸਾਹਿਬ ਦਾ ਇਹ ਬੜਾ ਵਧੀਆ ਉਪਰਾਲਾ ਹੈ ਕਿ ਬੱਚਿਆਂ ਨੂੰ ਜਿਹੜੀ ਗਣਿਤ ਦੀ ਨੌਲੇਜ ਹੈ ਉਹ ਰੂਟ ਤੋਂ ਹੋਵੇ, ਬੱਚਾ ਗਣਿਤ ਨੂੰ ਰੱਟਾ ਨਾ ਲਗਾਵੇ, ਉਹ ਗਣਿਤ ਨੂੰ ਸਮਝੇ, ਉਹਨੂੰ ਕਿਰਿਆਵਾਂ ਰਾਹੀਂ ਸਮਝੇ। ਔਰ ਇਸ ਸਕੂਲ ਦਾ ਜਿਹੜਾ ਸਟਾਫ ਹੈ ਉਹ ਬਹੁਤ ਹੀ ਮਿਹਨਤੀ ਹੈ, ਪ੍ਰਕਾਸ਼ ਸਰ, ਤਾਰਾ ਸਰ, ਜਸਵੀਰ ਮੈਮ, ਇਹ ਬੱਚਿਆਂ ਨੂੰ ਇੱਕ ਇੱਕ ਐਕਟੀਵਿਟੀ ਦੀ ਗਹਿਰਾਈ ਤੱਕ ਪਤਾ ਹੈ। ਇਹਦਾ ਮਤਲਬ ਇਹਨਾਂ ਟੀਚਰਸ ਨੇ ਬਹੁਤ ਮਿਹਨਤ ਕੀਤੀ ਹੈ ਔਰ ਤਾਰੀਫ ਦੇ ਕਾਬਿਲ ਹੈ ਜੇ ਅਧਿਆਪਕ ਜਿਹੜੇ ਬੱਚਿਆਂ ਨਾਲ ਰਲ ਮਿਲ ਕੇ ਐਡਾ ਵਧੀਆ ਐਫਰਟ ਲਗਾ ਰਹੇ ਹੈ, ਬੱਚਿਆਂ ਨੂੰ ਇੰਨੀ ਸ਼ਿੱਦਤ ਨਾਲ, ਇੰਨੇ ਦਿਲ ਨਾਲ ਕੰਮ ਕਰਾ ਰਹੇ ਹੈ। ਤਾਂ ਮੈਂ ਵਧਾਈ ਦੇਣਾ ਚਾਹੁੰਦਾ ਘੁਬਾਇਆ ਸਕੂਲ ਦੇ ਜਿਹੜੇ ਮੈਥ ਦੇ ਟੀਚਰ ਹੈ ਔਰ ਖਾਸ ਕਰਕੇ ਪ੍ਰਿੰਸੀਪਲ ਮੈਮ ਰੰਜਨਾ ਚੁੱਕਰ ਜੀ। ਸਰ, ਇਹ ਬੱਚੇ ਕਿਸ ਉਪਲਕਸ਼ ਦੇ ਵਿੱਚ ਇੱਥੇ ਇਕੱਠੇ ਹੋਏ ਹੈ? ਨਮਸਕਾਰ, ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁਬਾਇਆ ਵਿੱਚ ਗਣਿਤ ਮੇਲਾ ਲਗਾਇਆ ਗਿਆ ਹੈ। ਪੰਜਾਬ ਸਰਕਾਰ ਦੁਆਰਾ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਸਕੀਮ ਦੇ ਤਹਿਤ ਸਾਇੰਸ ਗਣਿਤ ਅਲੱਗ ਅਲੱਗ ਵਿਸ਼ਿਆਂ ਨੂੰ ਬਹੁਤ ਜ਼ਿਆਦਾ ਮੁਹਾਰਤ ਹਾਸਲ ਕਰਾਉਣ ਲਈ, ਬੱਚਿਆਂ ਨੂੰ ਪਰਫੈਕਟ ਕਰਨ ਵਾਸਤੇ ਪ੍ਰਯੋਗਸ਼ਾਲਾਵਾਂ ਸਥਾਪਿਤ ਕੀਤੀਆਂ ਜਾ ਰਹੀਆਂ ਨੇ, ਬੱਚਿਆਂ ਨੂੰ ਹੋਰ ਜ਼ਿਆਦਾ ਗਣਿਤ ਸਾਇੰਸ ਬਾਰੇ ਜਾਣਕਾਰੀ ਦੇਣ ਵਾਸਤੇ ਪੰਜਾਬ ਸਰਕਾਰ ਦੁਆਰਾ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਜੋ ਸਕੀਮਾਂ ਚਲਾਈਆਂ ਗਈਆਂ ਨੇ ਉਹਦੇ ਤਹਿਤ ਅੱਜ 28/7/2018 ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁਬਾਇਆ ਵਿੱਚ ਮੈਡਮ ਰੰਜਨਾ ਪ੍ਰਿੰਸੀਪਲ ਦੀ ਅਗਵਾਈ ਵਿੱਚ ਇਹ ਮੇਲਾ ਲਗਾਇਆ ਗਿਆ। ਮੈਡਮ, ਸਕੂਲ ਦੇ ਵਿੱਚ ਮੇਲੇ ਵਿੱਚ ਕਿੰਨੇ ਬੱਚਿਆਂ ਨੇ ਭਾਗ ਲਿਆ? 150 ਬੱਚਿਆਂ ਨੇ ਭਾਗ ਲਿਆ ਹੈ। ਸਾਰੀ ਕਲਾਸਿਸ ਦੇ ਪੂਰੇ ਬੱਚਿਆਂ ਨੇ ਪੂਰਾ ਮੇਲੇ ਨੂੰ ਪੂਰਾ ਚੰਗੀ ਤਰ੍ਹਾਂ ਹਰ ਇੱਕ ਐਕਟੀਵਿਟੀ ਨੂੰ ਬਹੁਤ ਵਧੀਆ ਢੰਗ ਨਾਲ ਪ੍ਰਦਰਸ਼ਿਤ ਕੀਤਾ, ਬਹੁਤ ਹੀ ਵਧੀਆ ਢੰਗ ਨਾਲ ਪ੍ਰੈਜੈਂਟ ਕੀਤਾ। ਇਹਦੇ ਵਿੱਚ ਅਸੀਂ ਕੋਣਾਂ ਦੀਆਂ, ਲਘੁੱਤਮ ਸਮਾਵਰਤ, ਸਮਾਨਤਮ ਰੇਖਾਵਾਂ, ਹੋਰ ਵੀ ਸਾਰੇ ਤਰ੍ਹਾਂ ਦੀਆਂ ਮੈਥ ਦੀਆਂ ਐਕਟੀਵਿਟੀਜ਼ ਕਰਵਾਈਆਂ, ਜਿਹਦੇ ਵਿੱਚ ਲਗਭਗ ਮੈਥ ਦੇ ਸਾਰੇ ਟੌਪਿਕ ਕਵਰ ਹੋ ਚੁੱਕੇ ਨੇ। ਲਗਭਗ 50 ਛੇਵੀਂ ਤੋਂ ਅੱਠਵੀਂ ਤੱਕ 30 ਅਤੇ 9ਵੀਂ ਤੋਂ 10ਵੀਂ ਤੱਕ 20, ਟੋਟਲ 50 ਐਕਟੀਵਿਟੀ।